ਜ਼ਿਲ੍ਹਾ ਹੁਸ਼ਿਆਰਪੁਰ ਦੇ ਸਰਕਾਰੀ ਐਲੀਮੈਂਟਰੀ ਸਕੂਲ ਬੱਸੀ ਵਜੀਦ ਵਿੱਚ ਮਿਡ ਡੇ ਮੀਲ ਵਰਕਰ ਅਤੇ ਸਕੂਲੀ ਪ੍ਰਸ਼ਾਸਨ ਦੀ ਲਾਪਰਵਾਹੀ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਮਿਡ ਡੇ ਮੀਲ ਵਰਤਾ ਰਹੀ ਵਰਕਰ ਕੋਲੋਂ ਸਕੂਲ ਦੀਆਂ ਦੋ ਵਿਦਿਆਰਥਣਾਂ ਤੇ ਗਰਮ ਗਰਮ ਦਾਲ ਪੈ ਗਈ, ਜਿਸ ਕਾਰਨ ਦੋਨੋਂ ਬੱਚੀਆਂ ਬੁਰੀ ਤਰ੍ਹਾਂ ਨਾਲ ਜਲ ਗਈਆਂ, ਜਿਨ੍ਹਾਂ ਨੂੰ ਤੁਰੰਤ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਜਾਣਕਾਰੀ ਅਨੁਸਾਰ ਦੋਨੋਂ ਬੱਚੀਆਂ ਸਕੀਆਂ ਭੈਣਾਂ ਹਨ ਅਤੇ ਇੱਕ ਦੀ ਉਮਰ 5 ਸਾਲ ਅਤੇ ਦੂਜੀ ਦੀ ਉਮਰ 7 ਸਾਲ ਹੈ। ਸੀਮਾ ਰਾਣੀ ਨਾਲ ਜਿਹੜੇ ਬੱਚੇ ਹੈ ਕਿੰਨੀ ਕਿੰਨੀ ਉਮਰ ਦੇ ਤੇ ਕਿੱਥੇ ਪੜ੍ਹਦੇ ਨੇ? ਹਾਂਜੀ, ਸਰਕਾਰੀ ਐਲੀਮੈਂਟਰੀ ਸਕੂਲ 'ਚ ਪੜ੍ਹਦੇ ਹੈ ਅਤੇ ਛੋਟੀ ਬੇਟੀ 5 ਸਾਲ ਦੀ ਹੈ, ਵੱਡੀ 7 ਸਾਲ ਦੀ ਹੈ। ਅਤੇ ਹਾਦਸਾ ਕਿੱਦਾਂ ਹੋਇਆ? ਹਾਂਜੀ, ਬੱਚੇ ਲਾਈਨਾਂ 'ਚ ਬੈਠੇ ਸੀਗੇ ਖਾਣਾ ਖਾਣ ਵਾਸਤੇ, ਉਹ ਜੇ ਲੇਡੀ ਬਤਾਉਂਦੇ ਉਹਨਾਂ ਕੋਲ ਦਾਲ ਡਿੱਗ ਪਈ ਨਾ ਉੱਪਰ, ਸਾਰੀ ਗਰਮ ਦਾਲ ਸੀਗੀ ਜ਼ਿਆਦਾ, ਪੈਂਟਾਂ ਸਮੇਤ ਦੇ ਬੱਚੇ ਇੰਨੇ ਸੜ ਗਏ, ਰੋਟੀ ਖਾਣ ਦੇ ਵੀ ਨਹੀਂ ਲਾਈ ਕਰੇ ਦੋਨੇ ਬੱਚੇ ਮੇਰੇ। ਇੱਥੇ ਅਸੀਂ ਪਜਾਇਆ, ਉਹਨਾਂ ਨੇ ਲੋਕਲ ਡਾਕਟਰ ਕੋਲ ਲੈ ਕੇ ਗਏ ਸੀਗੇ ਅਤੇ ਉਹ ਕਹਿੰਦੇ ਕਿ ਇੱਥੇ ਟ੍ਰੀਟਮੈਂਟ ਇਹਨਾਂ ਦਾ ਹੋ ਜਾਣਾ ਠੀਕ ਘਰ 'ਚ। ਹਾਂਜੀ, ਹੁਣ ਕਹਿੰਦੇ ਵੀ ਇੱਕ ਦੋ ਦਿਨ ਦੇਖ ਲਓ, ਫਿਰ ਨਹੀਂ ਤਾਂ ਅੰਮ੍ਰਿਤਸਰ ਕਰਨੇ ਪੈਣਾ, ਭੇਜਣੇ ਪੈਣਾ, ਇਨਫੈਕਸ਼ਨ ਜ਼ਿਆਦਾ ਵੱਧ ਗਈ ਬੱਚਿਆਂ ਨੂੰ, ਮੇਰੇ ਦੋਨੇ ਬੱਚੇ ਖਰਾਬ ਹੋ ਗਏ। ਇਸ ਸਬੰਧੀ ਸਕੂਲ ਸਟਾਫ ਦਾ ਕਹਿਣਾ ਹੈ ਕਿ ਮਿਡ ਡੇ ਮੀਲ ਵਰਤਾ ਰਹੀ ਵਰਕਰ ਨੂੰ ਚੱਕਰ ਆ ਗਿਆ ਸੀ ਅਤੇ ਉਸਦੇ ਡਿੱਗਣ ਕਾਰਨ ਹੀ ਇਹ ਹਾਦਸਾ ਵਾਪਰਿਆ ਹੈ। ਸਰ, ਇਹ ਜਿਹੜਾ ਹੋਇਆ ਬੱਚੇ ਨਾਲ ਹਾਦਸਾ ਕਿੱਦਾਂ ਹੋ ਗਿਆ? ਸਰ, ਇੱਦਾਂ ਹੈ ਕਿ ਜਦੋਂ ਅਸੀਂ ਬੱਚਿਆਂ ਨੂੰ ਦੁਪਹਿਰ ਦੇ ਸਰ ਮਿਡ ਡੇ ਮੀਲ ਖਿਲਾਉਂਦੇ ਨਾ, ਉਸ ਸਮੇਂ ਬੱਚੇ ਜਿਹੜੇ ਆ ਲਾਈਨਾਂ ਵਿੱਚ ਬੈਠੇ ਹੋ ਸੀਗੇ ਅਤੇ ਜਿਹੜੇ ਵਰਕਰ ਸਾਡੇ ਰੋਜ਼ ਉਹਨਾਂ ਨੂੰ ਖਾਣਾ ਖਿਲਾਉਂਦੇ ਆ, ਉਹ ਦਾਲ ਵਰਤਾ ਰਹੇ ਸੀਗੇ, ਉਹ ਉਸ ਵਰਕਰ ਨੂੰ ਠੋਕਰ ਲੱਗੀ ਤਾਂ ਚੱਕਰ ਕੋਈ ਆ ਠੋਕਰ ਲੱਗੀ ਆ ਅਤੇ ਉਹ ਜਿਹੜੇ ਆ ਉੱਥੋਂ ਦੇ ਕੋਲ ਜਿਹੜੀ ਆ ਉਹ ਆਪ ਵੀ ਡਿੱਗ ਪਈ ਤਾਂ ਉਹ ਬਾਲਟੀ ਵੀ ਜਿਹੜੀ ਆ ਡਿੱਗ ਪਈ। ਅਤੇ ਉਹਦੇ ਜਦੋਂ ਇਹ ਹਾਦਸਾ ਹੋਇਆ ਵੀ ਜਿਹਨੂੰ ਪਤਾ ਲੱਗਿਆ ਵੀ ਉਹਨਾਂ ਨੇ ਇੱਥੇ ਉਹਨਾਂ ਦੇ ਪਰਿਵਾਰ ਵਾਲੇ ਲੈ ਕੇ ਗਿਆ ਕਿ ਸਕੂਲ ਵਾਲਿਆਂ ਨੇ? ਸਰ, ਅਸੀਂ ਪਰਿਵਾਰ ਵਾਲਿਆਂ ਨੂੰ ਬੁਲਾਇਆ, ਅਸੀਂ ਫਸਟ ਏਡ ਦਿੱਤੀ ਕਰਾਈ, ਬਾਅਦ ਵਿੱਚ ਉਹਨਾਂ ਨੂੰ ਕਿਹਾ ਵੀ ਤੁਸੀਂ ਜਿੱਥੇ ਲੈ ਕੇ ਜਾਣਾ ਚਾਹੁੰਦੇ ਹੋ ਸਾਨੂੰ ਦੱਸੋ। ਅਤੇ ਉਸ ਟਾਈਮ ਤੱਕ ਯਾਨੀ ਕਿ ਪਾਣੀ ਦੇ ਗਰਮ, ਉਸ ਟਾਈਮ ਤੱਕ ਮੈਂ ਕੁਛ ਹੈ ਨਹੀਂ ਸੀ ਬਾਡੀ 'ਚ ਦਿਸਦਾ, ਇੰਨਾ ਲੱਗਦਾ ਸੀ ਵੀ ਪਾਣੀ ਪਿਆ ਅਤੇ ਦਿਖਾਈ ਨਹੀਂ ਸੀ ਦੇ ਰਿਹਾ। ਸਮਾਂ ਟਾਈਮ ਦੇ ਨਾਲ ਥੋੜ੍ਹਾ ਯਾਨੀ ਕਿ ਉਹ ਛਾਲੇ ਪਿਆ। ਬੱਚੇ ਕਿਹੜੀ ਕਿਹੜੀ ਕਲਾਸ 'ਚ? ਇਹ ਇੱਕ ਲੜਕੀ ਜਿਹੜੀ ਆ ਉਹ ਨਰਸਰੀ ਕਲਾਸ ਦੀ ਆ ਅਤੇ ਇੱਕ ਲੜਕੀ ਜਿਹੜੀ ਹੈਗੀ ਆ ਉਹ ਦੂਸਰੀ ਕਲਾਸ ਦੀ। ਡਿਪਾਰਟਮੈਂਟ ਦੇ ਇੱਥੇ ਕਿਹੜੀ ਕਿਹੜੀ ਅਧਿਕਾਰੀ ਪਹੁੰਚੇ? ਇੱਥੇ ਸਾਡੇ ਡਿਪਟੀ ਡੀ ਓ ਪਹੁੰਚ ਗਏ ਅਤੇ ਬਾਕੀ ਹੋਰ ਜਿਹੜੇ ਬੀ ਓ ਸਾਹਿਬ ਸਾਡੇ ਆ ਰਹੇ ਆ ਉਹ ਇੱਥੇ ਅੰਦਰ ਹੀ ਆ। ਕੀ ਨਾਮ ਹੈ ਜੀ? ਮੇਰਾ ਨਾਮ ਕੁਲਵੰਤ ਸਿੰਘ। ਬੱਚਿਆਂ ਦਾ ਇਲਾਜ ਕਰ ਰਹੇ ਡਾਕਟਰ ਦਾ ਕਹਿਣਾ ਹੈ ਕਿ ਇੱਕ ਬੱਚੀ ਦੀ ਹਾਲਤ ਖਤਰੇ ਤੋਂ ਬਾਹਰ ਹੈ ਜਦਕਿ ਇੱਕ ਦਾ ਇਨਫੈਕਸ਼ਨ ਵੱਧਦਾ ਜਾ ਰਿਹਾ ਹੈ ਅਤੇ ਜੇਕਰ ਲੋੜ ਪਈ ਤਾਂ ਉਸਨੂੰ ਅੱਗੇ ਰੈਫਰ ਕਰ ਦਿੱਤਾ ਜਾਵੇਗਾ। ਹਾਂਜੀ, ਦੋ ਗੁੜੀਆਂ ਹੈਗੀਆਂ ਸਾਡੇ ਕੋਲ, ਐਡਮਿਟ ਹੋਈਆਂ ਕੱਲ੍ਹ ਸਰਜਰੀ ਵਾਰਡ 'ਚ, ਇੱਕ 5 ਸਾਲ ਦੀ, ਇੱਕ 7 ਸਾਲ ਦੀ ਹੈ। ਜਿਹੜੀ 7 ਸਾਲ ਦੀ ਵੱਡੇ ਉਹਦੇ 20% ਬਰਨ ਥੋੜ੍ਹੇ ਘੱਟ ਹੈਗੇ, ਛੋਟੀ ਜਿਹੜੀ ਹੈਗੀ ਉਹਦੇ 30% ਬਰਨ ਹੈਗੇ। ਦੋਨੋਂ ਨੂੰ ਓਬਜ਼ਰਵੇਸ਼ਨ 'ਤੇ ਰੱਖਿਆ ਹੋਇਆ, ਛੋਟੀ ਦੀ 18,000 ਕਾਊਂਟ TLC ਇਨਫੈਕਸ਼ਨ ਵੱਧ ਰਹੀ ਹੈ, ਉਹਦੀ ਓਬਜ਼ਰਵੇਸ਼ਨ 'ਤੇ ਰੱਖਿਆ, ਜੇ ਘੱਟਦੀ ਹੋਈ ਤਾਂ ਆਪਾਂ ਇੱਥੇ ਰੱਖਾਂਗੇ, ਜੇ ਲੋੜ ਪਈ ਤਾਂ ਫਿਰ ਅੱਗੇ ਸ਼ਿਫਟ ਕਰਨੀ ਪੈਂਦੀ ਰੈਫਰ ਸਾਨੂੰ। ਇਹ ਉਹ ਕਹਿ ਰਹੇ ਸੀਗੇ ਜਿੱਦਾਂ ਸਾਡੇ ਕੋਲ ਆ ਕੇ ਦੱਸਿਆ ਉਹਨਾਂ ਨੂੰ, ਜਿਹੜੇ ਦਾਲ ਡਿੱਗੀ ਸੀ ਗਰਮ ਲੱਤਾਂ ਦੇ ਕੋਲ, ਉਹਨਾਂ ਦੇ ਪੱਟ ਦੇ ਕੋਲ ਪਿਛਲੀ ਸਾਈਡ 'ਤੇ, ਉੱਥੇ ਹੈਗੇ, ਉੱਥੇ ਡਰੈਸਿੰਗ ਆਪਾਂ ਕਰ ਰਹੇ ਹਾਂ, ਕੱਲ੍ਹ ਦੀ ਓਬਜ਼ਰਵੇਸ਼ਨ 'ਤੇ ਰੱਖੀਆਂ ਹੋਈਆਂ ਆਪਾਂ ਗੁੜੀਆ JCD 'ਚ, ਡਾਕਟਰ ਹਰਪ੍ਰੀਤ ਦੇਖ ਰਹੇ ਆ, ਜਦੋਂ ਫਾਈਨਲ ਉਹ ਡਿਸੀਜ਼ਨ ਦੇਣਗੇ ਆਪਣਾ। ਹੈ ਨਾ, ਮੇਰਾ ਡਾਕਟਰ ਰਾਮਵੀਰ ਹੈ। ਉੱਧਰ ਇਸ ਮਾਮਲੇ ਸੰਬੰਧੀ ਡਿਪਟੀ ਕਮਿਸ਼ਨਰ ਈਸ਼ਾ ਕਾਲੀਆ ਦਾ ਕਹਿਣਾ ਹੈ ਕਿ ਇਸ ਮਾਮਲੇ ਦੀ ਜਾਂਚ ਜ਼ਿਲ੍ਹਾ ਸਿੱਖਿਆ ਦਫ਼ਤਰ ਨੂੰ ਸੌਂਪ ਦਿੱਤੀ ਗਈ ਹੈ ਅਤੇ ਘਟਨਾ ਦੇ ਜ਼ਿੰਮੇਵਾਰਾਂ 'ਤੇ ਸਖ਼ਤ ਕਾਰਵਾਈ ਕੀਤੀ ਜਾਵੇਗੀ। ਹੁਸ਼ਿਆਰਪੁਰ ਤੋਂ ਸੁਖਵਿੰਦਰ ਘੁੰਨੀ ਦੀ ਰਿਪੋਰਟ। ਨਵੀਆਂ ਅਤੇ ਤਾਜ਼ਾ ਖ਼ਬਰਾਂ ਸਭ ਤੋਂ ਪਹਿਲਾਂ ਵੇਖਣ ਲਈ ਸਬਸਕ੍ਰਾਈਬ ਕਰੋ ਆਪਣਾ ਯੂਟਿਊਬ ਚੈਨਲ ਸਾਂਝ TV। ਹੁਣ ਵਧੀਆ HD ਕੁਆਲਿਟੀ ਦੇ ਦੇਸ਼ ਵਿਦੇਸ਼ ਬ੍ਰੌਡਕਾਸਟਿੰਗ ਲਈ ਲਾਈਵ ਬ੍ਰੌਡਕਾਸਟ ਲਈ ਅੱਜ ਹੀ ਕਾਲ ਕਰੋ ਹਰਦੀਪ ਸਿੰਘ ਧੱਗੜ ਨੂੰ 99154 23251।